उस बोली दे विच उन्होंने यह बाणी उच्चारण की है जेडी उस वेले सरकारी बोली सी। अजकल जिवें दफ्तर अंग्रेजी चलती है सारे मुल्कों में जिथे मर्जी चले जो अंग्रेजी गुजारा हो जाता जिन्हों दो चार गल अंग्रेजी आदियां ने अपना जिथे मर्जी जाए आए सौख रही। अज तो 300 साल पहला मुगलों के राज पठाना के राज परशियन भाषा फारसी भाषा जिहदा राज होता उहदी भाषा चलती है उन्होंने राज से उन्होंने उस समय इस भाषा को सरकारी बनाया हुआ है। भाई नंदलाल जी इस भाषा के महान विद्वान सन। श्री गुरु गोबिंद सिंह साहब जी महाराज की शरण आ गए सन बादशाह की नौकरी छड़ के उहदा बड़ा लंबा इतिहास है। खैर उन्होंने परशियन भाषा में बाणी उच्चारण की आ बचन पे ने जो भगत रविदास जी के बचनों में बिल्कुल मिलते हैं। भगत जी कहते जो दिन आवे सो दिन जाए जेड़ा दिन आया हो जाएगा। भाई नंद लाल जी कहते मां सुबह ना दी दम मामे नहीं मैं सुबह मैं सवेर सवेर मां मतलब जेड़ा जा दिन जिदा चढ़ा हो जा कोई दिन मैं इहोजिहा कोई इहोजी कोई सवेर देखी नहीं कि उह शाम ना दार एहो जी कोई सवेर मैं नहीं देखी जिहड़ी शाम दे रूप च ना बदली हो यानी दिन चढ़ेगा ते शाम भी आवेगी। जो दिन आवे सो दिन जाही करना कूच रहन फिरना इत्थे जिथे आपां बैठे हुए ना इत्थों कूच कर जाना। आम तौर ते असीं कह दिंदे हां इह मेरा घर है इह मेरी कोठी है यह मेरा मोहल्ला है यह मेरा पिंड है यह मेरा शहर है यह मेरा देश है। हर जगह के बंदे ने मैं और मेरी नूं पसाया होया हर जगह से मैं और मेरी नूं लागू कर लैंदा इंसान। यह घर मेरा है यह मेरा डेरा है यह मेरा टिकाणा है। महाराज साहब जी कहते हैं घर छड़ने रह ना कोई पर सारिआं नूं छड़ने पर छड़ने घर छड़ने ने भावें कोई बादशाह है ते भावें कोई भिखारी है भावें कोई राजा है कोई भिखारी है गरीब है अमीर है हिंदू है मुसलमान है वड्डा छोटा घर छड़ने रह ना कोई किस खाजा किस घर जाइए उस तरह असीं खा लैंदे हां कमाई करके प्रशादा पा पेट च पा लिया कपड़ा वधिया खरीद के पा लिया मकान महंगा बना लिया और सोना चांदी हीरे मोती जवाहरात इकट्ठे कर ले कुछ खा किस खाजा किस घर जाइए कुछ तो बंदा खा लैंदा कुछ तो रख के चला जाता पैसा इकट्ठा करके धन इकट्ठा करके इतने छड़ के चला जाता पर जाना जरूर घर छड़ने रह न कोई। भगत जी महाराज कहते हैं करना कूच रहन फिर नाही संग चलत है साडे साथी साडे मित्र साडे नाल बोलन हसन खेलन वाले साडे नाल जीन वाले चले जाते पर कोई रहा नहीं संग चलत है फरीदा कितने तेंडे मापिया जिन्हें तू जने हुए तेरे पासों हुए लद गए तू अजय नंद की हुए तेरे मां बाप वे वडेरे तेरी अखा के सामने तेन साथ छड़ के चले गए तेरा तू अजे तक विश्वास भरोसा नहीं करता भी तू भी जाना ते कोई दस्या कि भगवान श्री गुरु तेग बहादुर साहब जी ने महाराज ने लिखी है वो कहते दुनिया च हैरानी वाली गल कही कई लोग पुछते ने दुनिया की सब तो अजीबो गरीब गल दसो जिवें सत अजूबे बनाए हुए ने दुनिया में पर सब तो बड़ा अजूबा की है।
महाराज गुरु तेग बहादुर साहब नौवे पातशाह ने लिखे और कहते सब तो बड़ा अजीब काम यह है, सब तो बड़ा हैरानी वाला एक काम है, एक बिन सह एक आसकरवा एक जा रहा है कौन चला गया है, साडे नाल खेडण वाला साडे नाल हसण वाला साडे नाल बोलण वाला साडा भैण भरा रिश्तेदार सज्जन मित्र चला गया है, पर सानू अजे यह गल का एदा विश्वास नहीं आ रहा कि मैं नहीं जाना, असा भी उथे जाना, असा जाना है इस गल का साडे अंदर एहसास नहीं जा गया, पर जे कोई सज्जन मित्र कोई भैण भरा लड़ाई लड़ जाए ना तो असी लोग सोचते हैं भी यही प्रॉपर्टी सानू मिल जाए, ये भी बचन गुरु ग्रंथ साहब ने लिखे, वो कहते कुछ बंदे चले गए ते कुछ बंदे उनकी प्रॉपर्टी ते कब्जा करने लई तैयार बैठे, उन्हें ये नहीं समझ कि जिन्हां की प्रॉपर्टी ते तुसी कब्जा कर रहे हो जे वो छड़ के चले गए तो तुसी उत्ते कब्जा पक्का रख लोगे, जे वो चले गए हैं वो इत्थे छड़ के तुसी नाल लै जाओगे। महाराज कहते हैं भाई संग चलत है हम भी चलना, दूर कम जाना भी दूर है, जिस रस्ते ते असी जाना ना इतो आपां दुनिया के किसी कोने ते जाना होवे हर एक बंदे दे मोबाइल विच उतों दे रस्ते का पता अजकल आ जाता, ते ये भी टाइम दस दिंदे कि इन्ने घंटे इन्ने मिनट इन्ने सकेंडां पहुंच जाओगे और इन्ने किलोमीटर है भी पता लग जाता है, बोर्ड बोर्ड लगे होते हैं जो नैविगेशन भी आ जाता है, पर जेड़े राज असी जाना है जिथे मंजिल ते पहुंचना है महाराज कहते उहदा कोई नैविगेशन नहीं है, आखो श्री कितनी दूर है जिहड़े मार्ग के कने जाए ना कोसा कोस कने मील, अजकल किलोमीटर ने अंग्रेजा वाले मील सी पहला मील तो भी कोस बड़ा होंदा सी, ਉਹ ਵੀ ਕਹਿੰਦੇ ਸੀ ਪੰਜਾਬੀ ਮਹਾਰਾਜ ਕਹਿੰਦੇ ਉਹਦੇ ਵੀਰ ਉਹ ਗਿਣੇ ਨਹੀਂ ਜਾ ਸਕਦੇ, ਜੇ ਮਾਰਗ ਤੇ ਕਹਿੰਦੇ ਜਾਏ ਨਾ ਕੋਸਾ ਹਰ ਕਾ ਨਾਮ ਉਹਾਂ ਸੰਗ ਕੋਸਾ, ਉਹ ਜਿਹੜੇ ਰਾਹ ਤੇ ਜਾਣਾ ਹੈ ਬੜਾ ਲੰਮਾ ਦੂਰ ਗਮਨ ਸਿਰ ਉੱਪਰ ਮਰਨਾ ਮੌਤ ਸਿਰ ਦੇ ਉੱਤੇ ਆ ਕੇ ਖਲੋਤੀ ਹੋਈ ਹੈ ਅਜੇ ਉੱਥੇ ਤੋਂ ਪਹੁੰਚਿਆ ਨਹੀਂ, ਆਖੋ ਸ੍ਰੀ ਵਾਹਿਗੁਰੂ ਇਸ ਪੰਕਤੀ ਦਾ ਜਿਹੜਾ ਸਹੀ ਅਰਥ ਹੈ ਸਮੇਂ ਦਾ ਅਰਥ ਹੈ ਉਹ ਇਹ ਹੈ ਵੀ ਅਸੀਂ ਮਰ ਕੇ ਨਹੀਂ ਜਾਣਾ, ਆਖੋ ਵਾਹਿਗੁਰੂ ਜਿੰਦੇ ਜਾਣਾ ਹੁਣ ਪਿਆ ਜਿਹੜੇ ਜਿਹੜੀ ਮੰਜ਼ਿਲ ਤੇ ਅਸੀਂ ਪਹੁੰਚ ਕੇ ਆਨੰਦ ਮਾਣ ਸਕਦੇ ਹਾਂ ਸੁਖੀ ਹੋ ਸਕਦੇ ਹਾਂ ਜਿੱਥੇ ਸਾਨੂੰ ਅਵਿਨਾਸ਼ੀ ਸੁੱਖ ਮਿਲ ਸਕਦਾ ਹੈ, ਜਿਹੜੇ ਟਿਕਾਣੇ ਤੇ ਜਾ ਕੇ ਅਸੀਂ ਮੁੜ ਕੇ ਨਹੀਂ ਆਉਣਾ, ਜਿਹੜੇ ਟਿਕਾਣੇ ਦੀ ਆਮ ਲੋਕ ਗੱਲ ਸਮਝਦੇ ਆ ਵੀ ਪੁਰਾਣਾ ਬੰਦਾ ਮਰ ਗਿਆ ਉਹ ਸਵਰਗਾਂ ਚ ਗਿਆ ਜਾਂ ਨਰਕਾਂ ਚ ਗਿਆ ਜਾਂ ਧਰਮਰਾਜ ਕੋਲ ਗਿਆ ਉਹਦਾ ਵਾਪਸ ਆਏਗਾ, ਕਿਉਂਕਿ ਜਦੋਂ ਇਹ ਸਵਾਸ ਨਿਕਲੇ ਨੇ ਅੰਤ ਟਾਈਮ ਅਖੀਰਲੀ ਮੂਵਮੈਂਟ ਹੋਈ ਹੈ ਜਦੋਂ ਜਦੋਂ ਅਖੀਰਲਾ ਸਵਾਸ ਨਿਕਲਿਆ ਉਸ ਵੇਲੇ ਉਹਦੀ ਜਿਹੜੀ ਵੀ ਉਹਦੇ ਅੰਦਰ ਜਵਾਬ ਚੱਲ ਰਿਹਾ ਹੋਣਾ ਜਿਹੜੀ ਵੀ ਉਹਦੇ ਅੰਦਰ ਸੁਖਮ ਤੋਂ ਸੁਖਮ ਗੱਲ ਚੱਲ ਰਹੀ ਹੋਣੀ ਹੈ, ਉਹ ਜਿਹੜੀ ਵਾਸ਼ਨਾ ਹੈ ਜਾਂ ਤ੍ਰਿਸ਼ਨਾ ਹੈ ਜਾਂ ਉਹਦਾ ਖਿਆਲ ਹੈ ਉਹਨੂੰ ਜ਼ਬਰਦਸਤੀ ਘੜੀਸ ਕੇ ਉਹਦਾ ਲੈ ਗਿਆ, ਆਖੋ ਸ੍ਰੀ ਵਾਹਿਗੁਰੂ ਇੰਨੀ ਤਾਕਤ ਹੈ ਉਹਦੇ ਅੰਦਰ ਉਹ ਗੁਰਦੇ ਦੇ ਅੰਦਰ ਅਖੀਰ ਦਾ ਜਿਹੜਾ ਵੈਸੇ ਤਾਂ ਸਾਡਾ ਦੁਨੀਆਂ ਵਿੱਚ ਤੁਸੀਂ ਦੇਖੋ ਆਪਾਂ ਕਿੱਥੇ ਜਾਂਦੇ ਹਾਂ ਜਿੱਥੇ ਗੁਰਨਾ ਹੁੰਦਾ, ਹੁਣ ਮੰਨ ਲਓ ਆਪਣਾ ਗੁਰਨਾ ਬਣ ਜਾਵੇ ਇੱਥੋਂ ਬੈਠਿਆਂ ਦਾ ਵੀ ਆਪਾਂ ਚੰਡੀਗੜ੍ਹ ਜਾਣਾ ਤਾਂ ਹੀ ਜਾਵਾਂਗੇ, ਜੇ ਆਪਾਂ ਨੂੰ ਚੰਡੀਗੜ੍ਹ ਦਾ ਖਿਆਲ ਹੀ ਨਹੀਂ ਆਇਆ ਉੱਥੋਂ ਦਾ ਕੰਮ ਹੀ ਕੋਈ ਨਹੀਂ ਗੁਰਨਾ ਹੀ ਕੋਈ ਨਹੀਂ ਮਤਲਬ ਇਹ ਆਪਾਂ ਜਾਵਾਂਗੇ ਆਪਣੇ ਗੁਰਨਾ ਬਣ ਜਾਵੇ ਆਪਾਂ ਦਿੱਲੀ ਚੱਲਣਾ ਆਪਾਂ ਉੱਧਰ ਤੁਰ ਪਾਣਾ, ਪਹਿਲਾਂ ਖਿਆਲ ਆਉਂਦਾ ਕੋਈ ਵੀ ਚੀਜ਼ ਹੈ ਕੋਈ ਵੀ ਕਿਰਿਆ ਹੈ ਕੋਈ ਵੀ ਹਰਕਤ ਬੰਦਾ ਕਰਦਾ ਛੋਟੇ ਤੋਂ ਛੋਟੀ ਵੀ ਹਰਕਤ ਕਰਦਾ ਪਹਿਲਾਂ ਖਿਆਲ ਆਉਂਦਾ
ਚੰਗਾ ਖਿਆਲ ਆ ਵੀ ਉਹ ਬੰਦਾ ਚੰਗੇ ਪਾਸੇ ਤੁਰਦੇ ਦਾ ਗੁਰਦੁਆਰੇ ਦਾ ਖਿਆਲ ਆ ਗਿਆ ਚਲੋ ਗੁਰਦਾ ਚਲੀਏ ਮਹਾਰਾਜ ਜੀ ਬਾਣੀ ਪੜ੍ਹਾਂਗੇ ਕੀਰਤਨ ਕਰਾਂਗੇ ਨਾਮ ਜਪਾਂਗੇ ਕਥਾ ਸੁਣਾਂਗੇ ਬੰਦਾ ਗੁਰਦੁਆਰੇ ਆ ਜਾਂਦਾ ਖਿਆਲ ਆ ਗਿਆ ਵੀ ਚੱਲ ਸਿਨਮੇ ਚਲੀਏ ਸ਼ਰਾਬ ਚਲੀਏ ਸ਼ਰਾਬੀ ਗੁਲਾਬੀ ਜਾ ਬੈਠਾਂਗੇ ਖਿਆਲ ਉਹਦਾ ਪੀਸੇ ਰਹਿ ਜਾਂਦਾ ਅੰਤਕਾਲ ਦੀ ਮੂਵਮੈਂਟ ਜਿਹੜੀ ਹੈ ਨਾ ਔਰ ਇਹ ਵੀ ਗੱਲ ਹੈ ਸਾਡਾ ਮਨ ਜਿਹੜਾ ਨਾ ਇਹ ਘੋੜਾ ਬੜਾ ਤੇਜ਼ ਹੈ ਮਨ ਦਾ ਘੋੜਾ ਕੀ ਹੈ ਪਤਾ ਮਨ ਦਾ ਘੋੜਾ ਸਵਾਸ ਹਨ ਮਨ ਦਾ ਮਨ ਦੀ ਸਵਾਰੀ ਜਿਵੇਂ ਸਾਡੇ ਕੋਲ ਕਾਰਾਂ ਨੇ ਗੱਡੀਆਂ ਨੇ ਹਵਾਈ ਜਹਾਜ਼ ਨੇ ਹਰ ਥਾਂ ਤੋਂ ਦੂਜੀ ਥਾਂ ਤੇ ਜਾਣ ਦੇ ਮਨ ਦੇ ਜੀਵਾਤਮਾ ਦੇ ਜਾਣ ਵਾਸਤੇ ਸਵਾਸਾਂ ਦਾ ਘੋੜਾ ਹੈ ਤੁਸੀਂ ਆਪਣੇ ਸਵਾਸ ਰੋਕ ਲਓ ਪ੍ਰੈਕਟੀਕਲ ਕਰਦਾ ਜੀ ਕਦੇ ਨੱਕ ਬੰਦ ਕਰਕੇ ਮੂੰਹ ਬੰਦ ਕਰਕੇ ਅੱਧਾ ਕੁ ਮਿੰਟ ਮਿੰਟ ਕੁ ਰੋਕ ਲਓ ਫਿਰ ਤੁਹਾਨੂੰ ਨਾਲ ਆਵੇ ਕੋਈ ਚੰਗਾ ਖਿਆਲ ਤੇ ਨਾ ਆਵੇ ਮਾੜਾ ਖਿਆਲ ਹਰ ਕੋਈ ਕਿਸੇ ਬੰਦੇ ਨੂੰ ਪਾਣੀ ਦੀ ਲੋੜ ਹੋਵੇ ਤਾਂ ਉਹ ਕਿਤੇ ਕਿੱਦਾਂ ਕਰਦੇ ਉਹਨੂੰ ਕਹੋ ਵੀ ਹੁਣ ਤੂੰ ਸੋਚ ਰਾਜਨੀਤੀ ਬਾਰੇ ਸੋਚ ਤੂੰ ਕਿਸੇ ਖੁਸ਼ੀ ਦੇ ਬਾਰੇ ਸੋਚ ਕਿਸੇ ਗਮੀ ਬਾਰੇ ਸੋਚ ਚੰਗਾ ਸੋਚ ਮਾੜਾ ਸੋਚ ਉਹ ਕਹਿੰਦਾ ਪਹਿਲਾਂ ਤੂੰ ਬਾਹਰ ਕੱਢੋ ਫਿਰ ਮੈਂ ਸੋਚਾਂ ਸੋਚਣਾ ਜਾਂ ਬੋਲਣਾ ਬੁੱਧੀ ਦੇ ਮਨ ਦਾ ਕੰਮ ਹੈ ਉਹ ਤਾਂ ਹੋ ਸਕਦਾ ਜੇ ਉਹਦੇ ਸਵਾਸ ਸੌਖੇ ਹੋਣਗੇ ਕਿਉਂਕਿ ਸਵਾਸਾਂ ਉੱਤੇ ਉਹ ਚੀਜ਼ ਰਹਿੰਦੀ ਹੈ ਸੋ ਮਹਾਰਾਜ ਕਹਿੰਦੇ ਹੈ ਜਦੋਂ ਜੀਵ ਦਾ ਸਮਾਂ ਆ ਜਾਂਦਾ ਉਦੋਂ ਸਾਡੇ ਅੰਦਰ ਜਿਹੜਾ ਵੀ ਖਿਆਲ ਚੱਲ ਰਿਹਾ ਹੁੰਦਾ ਜੀਵ ਆਤਮਾ ਦੇ ਮਨ ਦੇ ਉਹ ਜਦੋਂ ਪੁਰਾਣੇ ਬੰਦੇ ਨੇ ਉਹ ਪੁਰਾਣਾ ਦੇ ਰਾਹੀਂ ਅਗਲੇ ਪਾਸੇ ਸਰਕ ਜਾਂਦਾ ਇਹੀ ਲੋਕ ਪੁੱਛਦੇ ਨੇ ਨਾ ਇਹ ਸ਼ਬਦ ਆਇਆ ਨਾ ਗੁਰੂ ਗ੍ਰੰਥ ਸਾਹਿਬ ਜੀ ਅੰਤਕਾਲ ਦੇ ਮੰਦਰ ਸਿੰਘ ਅਖੀਰ ਵੇਲੇ ਜਦੋਂ ਅਖੀਰਲੀ ਮੂਵਮੈਂਟ ਸੀ ਸਵਾਸ ਨਿਕਲਣ ਲੱਗੇ ਸੀ ਖਿਆਲ ਆ ਗਿਆ ਵੀ ਮੈਂ ਕੋਠੀ ਬੜੀ ਵਧੀਆ ਪਾਈ ਸੀ ਮਕਾਨ ਬੜਾ ਬੜਾ ਸੋਹਣਾ ਸੀ ਮੈਂ ਇਹਨੂੰ ਛੱਡ ਕੇ ਜਾ ਰਿਹਾ ਐਸੀ ਚਿੰਤਾ ਮੈਂ ਜੇ ਪਾਇਆ ਇਸ ਤਰ੍ਹਾਂ ਦੇ ਕੋਨੇ ਵਿੱਚ ਉਹਦੇ ਪ੍ਰਾਣ ਨਿਕਲ ਗਏ ਸਵਾਸ ਨਿਕਲ ਗਏ ਮਹਾਰਾਜ ਸਾਹਿਬ ਜੀ ਕਹਿੰਦੇ ਪ੍ਰੇਤ ਜੋਨ ਬਾਬਾ ਦੇ ਪ੍ਰੇਤ ਬਣ ਕੇ ਆਏਗਾ ਉਸੇ ਮਕਾਨ ਦੀਆਂ ਖਿੜਕੀਆਂ ਟਕਾਈ ਦੇ ਉੱਥੇ ਉਹਦੀ ਰੂਹ ਮਿਲਦੀ ਰਹੇਗੀ ਅੰਤਕਾਲ ਦੇ ਲੜਕੇ ਸਿਮਰਨ ਮੇਰੇ ਸੱਤ ਪੁੱਤਰ ਸੀ ਮੇਰੇ ਬੱਚੇ ਸੀ ਇਹਨਾਂ ਦਾ ਕੀ ਬਣੇਗਾ ਇਹ ਖਿਆਲ ਚੱਲ ਰਿਹਾ ਸੀ ਸਵਾਸ ਪਾਸਿੰਗ ਕਰਕੇ ਸਰੀਰ ਤੋਂ ਬਾਹਰ ਉਸ ਸਵਾਸਾਂ ਦੇ ਘੋੜੇ ਉੱਤੇ ਹੀ ਉਹ ਆਤਮਾ ਜੀਵ ਆਤਮਾ ਦੇ ਰੂਪ ਕਹਿੰਦੇ ਇੱਕ ਪਰਮਾਤਮਾ ਹੈ ਇੱਕ ਜੀਵ ਆਤਮਾ ਹੈ ਆਤਮਾ ਸਿੰਘ ਵਾਲੀ ਜੀਵ ਆਤਮਾ ਉਹ ਹੈ ਜਿਹਦੇ ਖਿਆਲ ਚੱਲ ਰਹੇ ਨੇ ਹਰ ਵੇਲੇ ਮਨ ਦੇ ਵਿੱਚ ਖੁੱਲੇ ਚੱਲ ਰਹੇ ਨੇ ਪਰਮਾਤਮਾ ਉਹ ਹੈ ਜਿਹਦੇ ਖਿਆਲ ਬੰਦ ਹੋਏ ਨੇ ਆਤਮਾ ਵਿੱਚ ਮਿਲਦੀ ਤੇ ਗਈ ਹੈ ਉਹਨੂੰ ਆਪਾਂ ਮਹਾਤਮਾ ਕਹਿੰਦੇ ਹਾਂ ਜਦੋਂ ਉਹ ਮਹਾਤਮਾ ਬਣ ਜਾਂਦਾ ਉਹ ਪਰਮਾਤਮਾ ਬਣ ਜਾਂਦਾ ਆਤਮ ਸ੍ਰੀ ਵਾਹਿਗੁਰੂ ਇਸੇ ਕਰਕੇ ਪਾਣੀ ਚ ਕਿਹਾ ਹਰ ਹਰ ਜੰਤ ਹੋਏ ਏਕ ਹੈ ਹਰੀ ਅਰ ਹਰੀ ਦਾ ਜਨ ਇੱਕ ਰੂਪ ਆ ਗੁਰ ਪਰਮੇਸ਼ਰ ਇੱਕੋ ਜਾਨ ਜਾਂ ਰਾਮ ਸੰਤ ਮੈਂ ਭੇਦ ਕਿਸ ਨਾਹੀ ਫਰਕ ਨਹੀਂ ਰਹਿ ਜਾਂਦਾ ਕਿਉਂਕਿ ਉਹਦੇ ਖਿਆਲ ਮਿਟ ਗਏ ਜਦੋਂ ਆਤਮਾ ਦੇ ਵਿੱਚੋਂ ਖਿਆਲ ਮਨ ਸਾਡੇ ਸਰੀਰ ਦੇ ਕੋਈ ਪਾਰਟਸ ਨਹੀਂ ਹੈ ਡਾਕਟਰਾਂ ਦੇ ਕੋਲ ਚਲੇ ਜਾਓ ਮੈਡੀਕਲ ਸਾਇੰਸ ਤੁਹਾਨੂੰ ਦਿਮਾਗ ਬਾਰੇ ਦੱਸ ਸਕਦੀ ਹੈ ਵੀ ਦਿਮਾਗ ਇੱਦਾਂ ਇੱਦਾਂ ਬਣਿਆ ਹੋਇਆ ਇੰਨੀਆਂ ਇਹਦੇ ਦੱਸਾਂ ਕਈ ਵਾਰੀ ਦਿਮਾਗ ਦੇ ਵਿੱਚ ਕੋਈ ਰਸੋਈ ਵਗੈਰਾ ਹੋ ਜਾਏ ਡਾਕਟਰ ਆਪਰੇਸ਼ਨ ਕਰ ਦਿੰਦੇ ਠੀਕ ਵੀ ਕਰ ਸਾਰਾ ਸਿਰ ਖੋਲ ਕੇ ਦਿਮਾਗ ਬਾਹਰ ਕੱਢ ਕੇ ਉਹਨੂੰ ਫਿਰ ਕਰ ਦਿੰਦੇ ਦਿਮਾਗ ਸਾਡੇ ਸਰੀਰ ਦਾ ਇੱਕ ਪਾਰਟਸ ਔਰ ਦੂਜਾ ਦਿਲ ਹਾਰਟ ਇਹ ਬੜੀ ਵੱਡੀ ਸਾਡੇ ਸਰੀਰ ਦੀ ਮਸ਼ੀਨ ਹੈ ਤੇ ਇਹ ਬੰਦ ਹੁੰਦੀ ਹੈ ਤੇ ਸਾਰਾ ਕੰਮ ਠੱਪ ਹੋ ਜਾਂਦਾ ਇਹਦਾ ਵੀ ਆਪਰੇਸ਼ਨ ਡਾਕਟਰ ਕਰ ਦਿੰਦੇ ਆ ਪਰ ਮਨ ਜਿਹੜਾ ਕਹਿੰਦੇ ਆ ਨਾ ਮਨ ਨਾ ਇੱਥੇ ਹੈ ਨਾ ਇੱਥੇ ਹੈ ਹਰ ਕੁਛ ਮਨ ਇੱਕ ਅਦ੍ਰਿਸ਼ ਸ਼ਕਤੀ ਹੈ ਇੱਕ ਪਾਵਰ ਹੈ ਇੱਕ ਐਸੀ ਐਸੀ ਜੋਤ ਹੈ ਮਹਾਰਾਜ ਕਹਿੰਦੇ ਮਨ ਤੋਂ ਜੋਤ ਸਰੂਪ ਹੈ
वो जी शक्ति है जी एनर्जी है उन्हें ही सामने दुनिया जोड़िया हुआ तुम कभी तू कृपा करे मन लूंगे किसी समय नहीं वैसे सारे चला जाता अंतकाल
लक्ष्मी से प्राणी का जो मेरा पैसा पे हो गया, प्राणी बंदे को पे हो गया, प्राणी बैंक पे हो गया, ये ख्याल चल रहा ते श्वास से निकल वो किथे जाएगा। और 5-10 रुपए ना शेयर पर जो कईया ने देखा हो आज का पैसे कराना वाला एटीएम होता वो 10 करोड़ का साहब बेच बड़ी जाता बड़ता बड़ता बेच बड़ा। गुरु ग्रंथ साहब कुछ नहीं देखा पाया सब सारे आज मन नासक हो गए ने वो मनते नहीं। गुरु ग्रंथ साहब कहता भी अंतकाल दे लक्ष्मी सिमरै ऐसी चिंता मैं जे मरा सब जो वर वर सब बन के गुड़ गुड़ के उठे आ गए जिसे तांता आपको से ये सारा चक्कर खत्म हो जाए ये किसी ऐसे आनंद में चला जावे ऐसे ठिकाने तक पहुंच जावे जिथे ये जमना मरना ना हो भूत प्रेत ना बने ये सब सुरंगा ना बने ये सूर कुत्ता बिल्ला कां जनावर ना बने ये पत्थर की जूनी भी ना पवे ये परम परमात्मा बन जावे ये रब बन जावे हरि बन जावे ओदे लई गुरु ग्रंथ साहिब है आपको श्री वाहे गुरु ग्रंथ साहिब साडे बच्चियां दे नाम कार इकलान वास्ते नहीं है जां किसे बुढ़े दा भुख गुआना होवे ओदे लई गुरु ग्रंथ साहिब रख्या है। ये ना साडियां लोड़ां ने करनियां गुरु कोल करनियां जाके होर किसे करी ਇਹ ਤਾਂ ਸਾਡੀਆਂ ਲੋੜਾਂ ਨੇ ਇਹ ਤਾਂ ਸਾਡੀਆਂ ਜਰੂਰੀ ਗੱਲਾਂ ਨੇ ਕਿ ਜੇ ਅਸੀਂ ਕੋਈ ਬਜ਼ੁਰਗਾਂ ਦਾ ਭੋਗ ਪਾਉਣਾ ਗੁਰਦੁਆਰੇ ਦੀ ਲੋੜ ਪੈ ਗਈ ਜਾਂ ਵਿਆਹ ਸ਼ਾਦੀ ਆ ਤਾਂ ਗੁਰੂ ਪਰ ਅਸਲੀ ਜਿਹੜਾ ਮੇਨ ਪਰਪਸ ਹੈ ਮੇਨ ਕੰਮ ਹੈ ਗੁਰੂ ਗ੍ਰੰਥ ਸਾਹਿਬ ਦਾ ਸਮਝ ਆ ਗਈ ਥੋੜ੍ਹੀ ਜਿਹੀ ਧਿਆਨ ਨਾਲ ਸੁਣੋ ਇਸ ਗੱਲ ਨੂੰ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਅਸਲ ਕੰਮ ਹੈ ਉਹ ਇਹ ਹੈ ਵੀ ਜਦੋਂ ਇਸ ਚੋਲੇ ਨੂੰ ਛੱਡ ਕੇ ਇਸ ਯਾਤਰਾ ਦੇ ਸ਼ਕੇ ਚੱਲਣਾ ਅੱਗੇ ਵਧਣਾ ਅਗਲਾ ਸ਼ਬਦ ਸ਼ੁਰੂ ਹੋਣਾ ਉਸ ਵੇਲੇ ਗੁਰੂ ਮਾਂ ਫੜ ਲਵੇ ਉਸ ਵੇਲੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਕਿਰਪਾ ਕਰ ਦੇਵੇ ਤੇਰਾ ਖਿਆਲ ਚੰਗਾ ਆ ਜਾਵੇ ਤੇ ਤੂੰ ਉਧਰ ਚਲਾ ਜਾਵੇ ਜਿੱਥੋਂ ਮੁੜ ਕੇ ਨਾ ਆਵੇ ਬਹੁ ਰਾਮ ਵਾਹਿ ਰਾਮ ਹੈਗੇ ਆਮਣ ਜਾਣਾ ਹੁਕਮ ਕਿਸੇ ਦਾ ਹੁਕਮ ਹੈ ਬੋਲ ਸੁਣਾਵੇਂਗੇ ਸੋ ਸਾਧ ਸੰਗਤ ਜੀ ਅੱਜ ਸਾਡੀ ਗੁਰਪਤੀ ਭੈਣ ਸਰਦਾਰ ਨਿਰਮਲ ਸਿੰਘ ਜੀ ਉਹਨਾਂ ਦੇ ਬੱਚੇ ਉਹਨਾਂ ਵਾਸਤੇ ਸਾਰੇ ਰਿਸ਼ਤੇਦਾਰਾਂ ਵਾਸਤੇ ਬੁਨਿਆਦੀ ਤੌਰ ਤੇ ਦੇਖੀਏ ਤਾਂ ਵੱਡਾ ਸਦਮਾ ਹੈ ਅਸਹਿ ਸਦਮਾ ਹੈ ਪਰ ਇਹਦੇ ਨਾਲ ਚਾਰਾ ਕੋਈ ਹੈ ਨਹੀਂ ਪਾਉਣਾ ਹੱਸ ਕੇ ਮਨੋ ਜਾਂ ਰੋ ਕੇ ਮਨੋ ਨਾ ਕਰਨਾ ਮਿੱਠਾ ਲੱਗ ਜਾਵੇ ਪਾਉਣਾ ਮਿੱਠਾ ਲੱਗ ਜਾਵੇ ਇਹ ਅਰਦਾਸ ਕਰਨ ਦੀ ਅਪਾ ਹੈ ਸੋ ਅੱਜ ਸਾਰੀਆਂ ਸੰਗਤਾਂ ਮੇਰੇ ਸਾਰੇ ਹੀ ਸਤਿਕਾਰ ਯੋਗ ਸੱਜਣ ਮਿੱਤਰ ਰਿਸ਼ਤੇਦਾਰ ਗੁਰਸਿੱਖ ਪਿਆਰੇ ਮੈਂ ਕਿਸੇ ਦਾ ਕੀ ਵਿਸ਼ੇਸ਼ਤਾ ਤੇ ਨਾ ਲਵਾਂ ਸਾਰੇ ਹੀ ਇਸ ਪਰਿਵਾਰ ਨਾਲ ਸਨੇਹ ਪਿਆਰ ਕਰਨ ਵਾਲੇ ਨੇ ਤੇ ਅਰਦਾਸ ਸਾਰਿਆਂ ਨੇ ਕਰਨੀ ਗੁਰੂ ਸਾਹਿਬ ਜੀ ਸਾਡੀ ਉਸ ਬੱਚੀ ਨੂੰ ਮਨਜੀਤ ਕੌਰ ਨੂੰ ਆਪਣੇ ਦਰਾਂ ਵਿੱਚ ਨਿਵਾਸ ਬਖਸ਼ੋ ਅੱਜ ਕੀ ਵਾਰ ਬਖਸ਼ ਬੰਦੇ ਕੋ